हर एक दा अपना संघर्ष हुंदा है, हर एक दी अपनी कहानी हुंदी है, ते विदेशी धरती ते कीते संघर्ष दी कहानी नू बयां करदा है प्रोग्राम मेरी कहानी मेरी जुबानी। अज असी जिस दास्तां दे रूबरू होना है ओदी जिंदगी विच वी औकड़ां आईआं, पर ओ हिम्मत ते हौसले दा दम भरदा अपनी मस्त चाल अगे वधदा गया। ਭਾਵੇਂ ਪਿੰਡ ਬੀਰੋਵਾਲ ਤੋਂ ਅਮਰੀਕਾ ਦਾ ਸਫ਼ਰ ਸੌਖਾ ਨਹੀਂ ਸੀ, ਪਰ ਖੇਮ ਸਿੰਘ ਵਿਰਕ ਹੋਰਾਂ ਨੇ ਆਪਣੇ ਸਬਰ, ਮਿਹਨਤ ਤੇ ਪਰਿਵਾਰ ਦੇ ਸਾਥ ਨਾਲ ਇਹ ਸਫ਼ਰ ਸਰ ਕਰ ਹੀ ਲਿਆ। ਮੰਜ਼ਿਲਾਂ ਤੇ ਪਹੁੰਚਿਆਂ ਤੋਂ ਸਫ਼ਰਾਂ ਦੇ ਕਿੱਸੇ ਸੁਣਨਾ ਬੜਾ ਹੀ ਰੌਚਕ ਤੇ ਪ੍ਰੇਰਣਾਦਾਇਕ ਹੁੰਦਾ ਹੈ। ਆਓ ਜਾਣਦੇ ਹਾਂ ਕਿ ਕਿਸ ਤਰ੍ਹਾਂ ਹੋਇਆ ਖੇਮ ਸਿੰਘ ਵਿਰਕ ਹੋਰਾਂ ਦੇ ਸਫ਼ਰ ਦਾ ਆਗਾਜ਼, ਉਹ ਕੀ ਸੋਚ ਕੇ ਨਿਕਲੇ ਸਨ ਤੇ ਕਿੰਨਾ ਰਾਹਾਂ ਤੋਂ ਹੁੰਦੇ ਹੋਏ ਉਹ ਅਮਰੀਕਾ ਪਹੁੰਚੇ। ਖੇਮ ਸਿੰਘ ਵਿਰਕ, ਪਿੰਡ ਬੀਰੋਵਾਲ ਅਤੇ ਸ਼ਹੀਦ ਭਗਤ ਸਿੰਘ ਨਗਰ, ਇੰਡੀਆ, ਪੰਜਾਬ ਤੋਂ। ਅਸੀਂ ਤਾਂ ਘਰੋਂ ਇਹ ਮਿੱਥ ਕੇ ਤੁਰੇ ਸੀਗੇ ਵੀ 5-4 ਸਾਲ ਬਾਹਰ ਲਾਵਾਂਗੇ ਅਤੇ ਜ਼ਮੀਨ ਇੰਡੀਆ ਬਣਾਵਾਂਗੇ ਅਤੇ ਇੰਡੀਆ 'ਚ ਰਹਾਂਗੇ। ਅਤੇ ਹੌਲੀ ਹੌਲੀ ਕਰਦੇ ਕਰਾਂਦੇ ਅਸੀਂ ਅਮਰੀਕਾ 'ਚ ਪਹੁੰਚ ਗਏ ਵੀ ਇੱਥੇ ਸਾਰਾ ਕੁਝ ਅਸੀਂ ਆਪਣਾ ਜਗਾੜ ਬਣਾ ਲਿਆ ਜੀ। ਅਸੀਂ ਪਹਿਲਾਂ ਮੈਂ ਸ਼ਿਕਾਗੋ ਆਇਆ ਸੀਗਾ, ਮੇਰੇ ਮਾਸੜ ਜੀ ਮੇਜਰ ਸਿੰਘ ਮੌਜੀ ਹੁੰਦੇ ਸੀਗੇ ਉਹਨਾਂ ਕੋਲ ਠਹਿਰਿਆ ਸੀਗਾ ਜੀ। ਉਹ ਤੋਂ ਬਾਅਦ ਫਿਰ ਮੈਂ ਕੈਲੀਫੋਰਨੀਆ ਚਲ ਗਿਆ, ਮੇਰੇ ਦੋਸਤ ਸੀਗੇ ਬਲਿਹਾਰ ਸਿੰਘ ਅਤੇ ਲਖਵੀਰ ਸਿੰਘ, ਉਹਨਾਂ ਕੋਲ ਚਲ ਗਿਆ ਸੀਗਾ ਜੀ। ਉੱਥੇ ਪਹਿਲਾਂ ਅਸੀਂ ਖੇਤਾਂ 'ਚ ਕੰਮ ਕੀਤਾ, ਖੇਤਾਂ ਤੋਂ ਬਾਅਦ ਫਿਰ ਅਸੀਂ ਰੈਸਟੋਰੈਂਟਾਂ 'ਚ ਕੰਮ ਕੀਤਾ, ਲਿਕਰ ਸਟੋਰਾਂ 'ਤੇ ਕੰਮ ਕੀਤਾ। ਫਿਰ ਉਦੋਂ ਖੱਤਿਆਂ ਦੇ ਪੇਪਰ ਮਿਲ ਗਏ ਅਤੇ ਫਿਰ ਵਿਆਹ ਕਰਾਉਣ ਚਲ ਗਏ। ਵਿਆਹ ਤੋਂ ਬਾਅਦ ਫਿਰ ਅਸੀਂ ਮੁੰਡੇ ਆਏ ਵਾਪਸ ਵਿਆਹ ਕਰਾ ਕੇ ਸਕਰਾਮੈਂਟੋ ਆ ਗਏ, ਉੱਥੇ ਰਹੇ ਸਕਰਾਮੈਂਟੋ ਹੀ, ਚੰਡੀਗੜ੍ਹ ਦੀਆਂ ਅਪਾਰਟਮੈਂਟਾਂ 'ਚ। ਸੱਚਮੁੱਚ ਹੀ ਰਾਹ ਤਾਂ ਔਖੇ ਸਨ, ਪਰ ਖੇਮ ਸਿੰਘ ਵਿਰਕ ਹੋਰਾਂ ਦੇ ਵੱਡੇ ਹੌਸਲੇ ਹਰ ਔਕੜ ਨੂੰ ਪਾਰ ਕਰਨ ਦਾ ਮਾਦਾ ਰੱਖਦੇ ਸਨ। ਕਹਿੰਦੇ ਨੇ ਕਿ ਕਿਸੇ ਦੀ ਕਾਮਯਾਬੀ ਪਿੱਛੇ ਉਸਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਖਾਸ ਕਰਕੇ ਜੀਵਨ ਸਾਥੀ ਦਾ, ਜੋ ਪੈਰ ਪੈਰ 'ਤੇ ਹੌਸਲਾ ਬਣਦਾ ਹੈ। ਖੇਮ ਸਿੰਘ ਵਿਰਕ ਹੋਰਾਂ ਨੇ ਆਪਣੇ ਪਰਿਵਾਰ ਦੇ ਸਹਿਯੋਗ ਬਾਰੇ ਕੁਝ ਇਸ ਤਰ੍ਹਾਂ ਦੱਸਿਆ। ਉਹ ਪਹਿਲਾਂ ਬਹੁਤ ਹਾਰਡ ਕੰਮ ਕਰਨਾ ਪਿਆ, ਦੋ ਦੋ ਜੋਬਾਂ ਵੀ ਅਸੀਂ ਕੀਤੀਆਂ, 8 ਘੰਟੇ ਇੱਕ ਪਾਸੇ, ਕਦੇ 6 ਕਦੇ 8, ਇੱਦਾਂ। ਅਤੇ ਫੈਕਟਰੀਆਂ 'ਚ ਵੀ ਕੰਮ ਕੀਤਾ ਅਤੇ ਰੈਸਟੋਰੈਂਟਾਂ 'ਚ ਵੀ ਬਹੁਤ ਕੰਮ ਕਰਨਾ ਪਿਆ। ਜਦੋਂ ਫਿਰ ਵਾਈਫ ਆ ਗਈ ਇੰਡੀਆ ਤੋਂ, ਫਿਰ ਥੋੜ੍ਹਾ ਜਿਹਾ ਕੰਮ ਘਟਾ ਦਿੱਤਾ, ਫਿਰ ਇੱਕ ਪਾਸੇ ਮੈਂ ਕਰਦਾ ਸੀਗਾ, ਇੱਕ ਪਾਸੇ ਉਹ ਕਰਦੀ ਸੀਗੀ, ਅਤੇ ਨਿਆਣਿਆਂ ਨੂੰ ਅਸੀਂ ਬੇਬੀ ਸਿਟਰ 'ਤੇ ਛੱਡਦੇ ਹੁੰਦੇ ਸੀਗੇ। ਆਪਣੀ ਧਰਮ ਪਤਨੀ ਦੇ ਸਹਿਯੋਗ ਦਾ ਜ਼ਿਕਰ ਕਰਦੇ ਹੋਏ ਉਹਨਾਂ ਦੀਆਂ ਅੱਖਾਂ 'ਚੋਂ ਸ਼ੁਕਰਾਨੇ ਦੇ ਭਾਵ ਝਲਕ ਰਹੇ ਸਨ। ਮੈਂ ਤਾਂ ਇਹ ਕਹੂੰ ਜਿੰਨਾ ਵੀ ਮੇਰੀ ਵਾਈਫ ਚੰਗੀ ਆ, ਵੈਸੇ ਸਾਰੇ ਦੋਸਤਾਂ ਦੀਆਂ ਵਾਈਫਾਂ ਬਹੁਤ ਚੰਗੀਆਂ ਆ, ਬਾਕੀ ਹੋਰ ਵੀ ਜਿਨ੍ਹਾਂ ਦੀਆਂ ਉਹ ਇਹਨੋਂ ਵੀ ਵੱਧ ਚੰਗੀਆਂ ਹੋਣ, ਇਹ ਤਾਂ ਬਹੁਤ ਚੰਗੀ ਹੈ ਮੇਰੇ ਲਈ, ਬਹੁਤ ਸਾਥ ਦਿੱਤਾ ਹੈ, ਮੋਢੇ ਦਾ ਮੋਢਾ ਲਾ ਕੇ ਅਸੀਂ ਕੰਮ ਕੀਤਾ ਦੋਹਾਂ ਨੇ, ਬਹੁਤ ਵਧੀਆ। ਅਤੇ ਉਹਨਾਂ ਦੀ ਧਰਮ ਪਤਨੀ ਵੀ ਉਹਨਾਂ ਦਾ ਸਾਥ ਦੇ ਕੇ ਆਪਣੇ ਆਪ ਨੂੰ ਧੰਨਭਾਗਾ ਮਹਿਸੂਸ ਕਰ ਰਹੇ ਸਨ, ਅਤੇ ਉਹਨਾਂ ਨੇ ਵੀ ਆਪਣੇ ਸਫ਼ਰ ਦੇ ਕੁਝ ਤਜਰਬੇ ਸਾਡੇ ਨਾਲ ਸਾਂਝੇ ਕੀਤੇ। ਮੇਰਾ ਨਾਂ ਹਰਜਿੰਦਰ ਕੌਰ ਆ ਜੀ, ਮੇਰਾ ਪਹਿਲਾ ਪਿੰਡ ਪੇਕਿਆਂ ਦਾ ਪਿੰਡ ਹੈਗਾ ਸੁੰਨਣ ਕਲਾਂ, ਜ਼ਿਲ੍ਹਾ ਜਲੰਧਰ, ਅਤੇ ਸਹੁਰਿਆਂ ਦਾ ਪਿੰਡ ਹੈਗਾ ਬੀਰੋਵਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਸਾਡਾ ਵਿਆਹ ਹੋਇਆ ਜੀ March 20, 1991 ਦੇ ਵਿੱਚ। ਅਮਰੀਕਾ ਅਸੀਂ ਆਏ 94 ਦੇ ਵਿੱਚ May 31st। ਇਹ 2 ਸਾਲ ਅਤੇ 2-3 ਕੁ ਮਹੀਨਿਆਂ ਦੀ ਸੀ। ਹਾਂਜੀ, ਥੋੜ੍ਹਾ ਥੋੜ੍ਹਾ ਬੋਲਦੀ ਸੀ, ਮਿਸ ਕਰਦੀ ਸੀ ਪਰਿਵਾਰ ਨੂੰ, ਇੱਕ ਦੂਜੇ ਦੀ ਸਪੋਰਟ ਸੀ ਦੋਨੋਂ ਜਾਣੇ, ਹੈ ਨਾ, ਰਲ ਮਿਲ ਕੇ ਕੰਮ ਕੀਤਾ। ਅਤੇ ਇੱਕ ਇਹ ਮਨ ਦੇ ਵਿੱਚ ਸੀ ਵੀ ਮਿਹਨਤ ਕਰਨ ਲਈ ਆਏ ਹਾਂ ਅਤੇ ਚੰਗੀ ਲਾਈਫ ਲਈ, ਅਤੇ ਉਹ ਕੋਸ਼ਿਸ਼ ਕੀਤੀ। ਹਾਂਜੀ, ਫੈਮਿਲੀ ਨੂੰ ਜ਼ਰੂਰ ਮਿਸ ਕਰਦੇ ਸੀ, ਉੱਥੇ ਸੀ ਮੰਮੀ ਡੈਡੀ ਦੋਨੇ ਪਾਸੇ ਜਿੱਦਾਂ, ਅਤੇ ਉਹਨਾਂ ਨੂੰ ਮਿਸ ਕਰਦੇ ਸੀਗੇ, ਜਿੱਦਾਂ ਬੱਚੇ ਯਾਦ ਆਉਂਦੇ ਸੀ, ਇਕੱਲਾਪਨ ਮਹਿਸੂਸ ਜ਼ਰੂਰ ਕੀਤਾ। ਹਾਂਜੀ, ਸਾਰਿਆਂ ਦਾ ਬਹੁਤ ਪਿਆਰ ਸੀ। ਹਾਂਜੀ, ਅਸੀਂ ਜਿੰਨੀਆਂ ਫੈਮਿਲੀਆਂ ਉੱਥੇ ਇੱਕ ਦੂਜੇ ਦੇ ਨੇੜੇ ਰਹਿੰਦੇ ਸੀਗੇ, ਉਹ ਬਾਈ ਚਾਂਸ ਸਾਰੇ ਇੱਥੇ ਵੀ ਇਕੱਠੇ ਹਾਂ ਜਿੱਦਾਂ। ਹਾਂਜੀ, ਬਾਕੀ ਇੱਧਰ ਫੈਮਿਲੀ ਸੀ ਅਤੇ ਬਹੁਤ ਠੀਕ ਹੋ ਗਿਆ ਸਾਰਾ, ਜਿੱਦਾਂ ਇੱਧਰ ਆਉਣ ਮਿਸ਼ੀਗਨ ਆਉਣ ਦੇ ਨਾਲ ਬਹੁਤ ਵਧੀਆ ਹੋ ਗਿਆ। ਹਾਂਜੀ, ਅਸੀਂ ਕੁਛ ਨਹੀਂ ਕੀਤਾ ਜੀ, ਵਾਹਿਗੁਰੂ ਨੇ ਸਾਡੀ ਮਦਦ ਕੀਤੀ,
है ना, बस गुरु ग्रंथ साहब का उल्टा आसरा लैके जिंदगी चलती रही और उन्होंने सारा ही कुछ बहुत वधिया किया। बस जिदा जिदा उधरों रब वालों सेहत मिली गई असी अपनी जिदा लाइफ चलाई गए। हाँ जी, मेहनत जरूर की बस। फिर उन्होंने अपने परिवार के दोस्तों बारे भी दसिया। साढ़े जिन्हें इतने दोस्त है जिन्हें पंजाबी आ बड़े प्यार असं रहने सारे खुश वा। मैं भी कई दोस्तों की हैल्प की, अपने दोस्त इतने ही आ, हजे भी असं कट्ठे ही हाँ। असी एक अपना ग्रुप बनाया वा, उदे ते असी हफ्ते बाद दो हफ्ते कट्ठे हो लईदा, कट्ठे हो गए अपना फंक्शन कर लईदा ते सारे खुश हो जी। अज खेम सिंह विरक होरी चंगे बिजनेसमैन वजों पहचान रखते ने, पर असी जानना चाहते सी कि उन्हां नूं अपना बिजनेस करन दा ख्याल कदों आया। उत्थे पहला बिजनेस लभदे रहे ते फिर उस तों बाद मेरी मासी दा मुंडा हैप्पी हीर, फिर उन्हें सानूं दस पाए भी मिशीगन च बिजनेस बहुत सस्ते आ, इधर नूं आ जाओ। फिर असी 98 इधर घूमन आए सके ते ओह मेरे नाल ही सीगा ते असी इत्थों बिजनेस देखते देखते कनेडा चल गए। कनेडा तो फिर साडे मामा जी हुणी नाल सीगे वाइफ दे, उहनां नूं इधर दिखा ले दिखूणे, फिर साडे एक गैस स्टेशन पसंद आ गया सीगा, ओह लिया। फिर असी 5 साल वो चलाया असी, उस तों बाद फिर 4 लिकर स्टोर लै लिया अपने ते नाल एक घर लै लिया सीगा उधर उस एरिए, उत्थे रहे असी 5 साल। फिर बाद च असी अपना यही घर बनाया जिथे हुण बैठे अज। साडा काम बहुत चलिया इस करके ज़्यादा वधिया लग्गे, उत्थे लोकां दे अंडर काम करदे सीगे ते अपना काम हो गया सीगा साडा, ते इस करके इत्थे बहुत वधिया लग्गे सानूं। साडे लई बहुत वधिया स्टेट यह रही है ते मेरे दोस्त भी, मेरे 5-7 फैमिली आ गई सीगियां ते असीं बहुत प्यार नाल इत्थे रहिंदे सारे जणे। इत्थे आबादी तो बहुत थोड़ी है नहीं इन्नी कि मेरे ख्याल भी 25-30 फैमिलियां होनियां पंजाबियां दीआं असीं अपने शहर दे विच, बहुत घट आबादी ने इत्थे, बहुत प्यार नाल रहिंदे सारे। तकरीबन असीं काफ़ी ग्रुप बनाया वा, ऑलमोस्ट वीक या 2 वीकेंड ते इकट्ठे हो जाईदे सारे जणे। इस तों बाद उन्हां नूं साडा सवाल इह सी कि पक्का ठिकाणा बनाउण तों पहलां कच्चिआं ने किन्ने कच्चे ठिकाणिआं ते समां कढ़िआ। पहलां असीं इटली आए सीगे, इटली तों बाद मैं ग्रीस रहा सीगा जी, ग्रीस 'च 1 साल लाया, उत्थे भेडां भी चारियां, सूर भी चारे, कुकड़ियां भी फड़ियां उत्थे, खेतां 'च भी कम कीता। ते ग्रीस तों बाद असीं गए फिर शिप फड़िया, हॉलैंड भी गए, बेलजियम भी, ते इंग्लैंड भी, कोरिया भी, ते काफ़ी मुल्कां 'च असीं घूमे सीगे, ऑलमोस्ट 85-86 दीआं गल्लां ही। मावां अपने बच्चियां कोल रह के खुश हुंदियां ने, बीबी जी नाल गल करके असीं महसूस कीता। बेटियां निक्कियां निक्कियां सीगियां ते इन्हां दे करके फिर असीं इत्थे आ गए सीगे, तां असीं वी उत्थे दोए जाणे ते मां पुत्ते इक छोटी कुड़ी सीगी। ਨਹੀਂ ਭਾਈ ਇੱਥੇ ਆਪਣੇ ਨਿਆਣੇ ਇਕੱਠੇ ਹੋ ਗਏ, ਇੱਥੇ ਵਧੀਆ ਲੱਗਾ, ਉੱਥੇ ਟੋਰਾਂਟੋ ਕਿਸੇ 'ਚ ਕੀ ਵਧੀਆ ਲੱਗਦਾ ਹੁੰਦਾ, ਕੰਮ ਅਸੀਂ ਕੀਤਾ ਨਹੀਂ ਜਾਂਦੇ ਆਏ ਹਾਂ, ਵਾਧੂ ਕਰਦੇ ਹਾਂ ਸੇਵਾ। ਵਿਦੇਸ਼ੀ ਧਰਤੀ 'ਤੇ ਰਹਿੰਦਿਆਂ ਬੱਚਿਆਂ ਨੂੰ ਪੜ੍ਹਾਉਣਾ, ਆਪਣੀ ਬੋਲੀ ਸੱਭਿਆਚਾਰ ਅਤੇ ਵਿਰਸੇ ਨਾਲ ਜੋੜ ਕੇ ਰੱਖਣਾ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਜਿਸ ਨੂੰ ਖੇਮ ਸਿੰਘ ਵਿਰਕ ਅਤੇ ਉਹਨਾਂ ਦੀ ਵਾਈਫ ਬਖੂਬੀ ਸਮਝਦੇ ਸਨ ਅਤੇ ਉਹਨਾਂ ਇਹ ਜ਼ਿੰਮੇਵਾਰੀ ਰਲ ਕੇ ਚੰਗੀ ਤਰ੍ਹਾਂ ਨਿਭਾਈ। हाँ जी, बस गुरुद्वारे लिजाते सके, उत्थे कोशिश की इन्हों पंजाबी सिखा लन दी, कीर्तन भी सीख्या रागों के बच्चे, इस वेले बच्चे कीर्तन कर लेंदे आ, पंजाबी पढ़ते आ, लिख लेंदे आ, ये साढ़े लिए जिदा बहुत असी समझते हैं कि परमात्मा की बहुत बड़ी देन आ सानू। ये सब तो ज़्यादा हक जी का ही आने, सब ज़्यादा मेहनत कराई है, मैं तो कम तो ज़्यादा रहा यही ज़्यादा लेके जाती थी, ऑलमोस्ट हरेक संडे सैटरडे फ्राइडे नहीं लैके जाती थी। पर जिदा एक गल आप फिर दोबारा कहीए कि थानू सपोर्ट की लोड़ होंगी है ना, सो इन्हों की सपोर्ट बहुत मिली सानू, कि रोकया नहीं, बिलीव किया है ना कि असी जो कर रहे हैं ठीक करते हैं। बस जी, ये मेरी वड्डी बेटी पवनदीप, हाँ जी, इस वेले जिदा हाँ जी स्टडी आलमोस्ट डन आ, फार्मेसी कीती इहने जिद्दां, हाँ जी, ते दूजी दा बाबा तूं दस दे शांजी ने की कीता। उहने डाटा साइंस कीती है जिद्दां, हाँ जी। बस मैं इह चाहुंदी आ वी जिहड़े अपने जिद्दां संस्कार आ उहनां नूं इह फॉलो करन, रिस्पैक्ट करन वड्डिआं दी, है ना, ते अपना इह आ वी घर परिवार आ इहनां दा फ्यूचर दे विच ਉਹਨੂੰ ਇੱਦਾਂ ਹੀ ਚਲਾਉਣ ਜਿੱਦਾਂ ਅਸੀਂ ਚਲਾਇਆ, ਆਪਣੇ ਕਲਚਰ ਨਾਲ ਜੁੜੇ ਰਹਿਣ, ਕਲਚਰ ਨਾਲ ਜੁੜੇ ਰਹਿਣ। ਹਾਂਜੀ,
हाँ जी, मैं इन्हां नूं जरूर यह किया कि कोशिश की कि घर बना के देव और खान और ये भी इदां ही बनाउण खान साफ सुथरा खाना खान। माँ प्यो दीआं नसीहतां प्यार ते दुआवां हर थां नाल जांदीआं ने। खेम सिंह विरक ने अपनी माता जी बारे सानू कुछ इस तरह दस्या। साड़ी मम्मी का नाम सी वैसे तो उन्होंने मामा जी सदते हैं तो उन्होंने नाम है नसीब कौर तो पिछों से पिंड समोदड़ा तो साढ़े नानके पिंड समोदड़ा होंगे सके। मम्मी साड़ी ने बहुत काम किया, पट्ठे भी पढ़ते होंगे सके, पशुओं का भी ख्याल रखना, साडा भी ख्याल रखना, आए गए का भी ख्याल रखते, बहुत हार्ड काम करते माता जी। तो साढ़े डैडी जी भी सके तो वह हूँ पिछले साल सुरगवास हो गए थे तो उन्हें भी खेती का काफ़ी काम करते थे, फिर हूँ न्यूजीलैंड आ गए थे, काफ़ी देर न्यूजीलैंड रहे। अपनी माँ ले मोह दे भावां नूं उन्हां ने गीत सुना के जाहिर किया। माँ हुंदी ए माँ दुनिया वालियो, माँ दी पूजा रब दी पूजा, माँ ते रब दा है रूप दूजा, माँ हुंदी ए माँ दुनिया वालियो। रिश्तेदारां साख संबंधियां बारे पुछण ते खेम सिंह विरक होरां ने सानू दस्या कि उन्हां दी सारी फैमिली इत्थे सैटल है। पंजाब ते इक साडी मासी दी कुड़ी है, बाकी साडे रिश्तेदार सारे बाहर ही है। कनेडा भी है जी, इंग्लैंड भी है, न्यूजीलैंड भी है जी। पहला तो दो ताए दी कुड़ियां है बोस्टन विच रहिंदियां, ते फिर कैलिफोर्निया है, साडे पिंड दे काफ़ी मैंबर ते इक मेरी सिस्टर उत्थे, ते अपने न्यूजीलैंड है दो ब्रदर मेरे, ते एक मेरी सिस्टर रहिंदी है उत्थे, मासी दा मुंडा है, ते मामे दे मुंडे आ दो, साडी मामी भी उत्थे रहिंदी है, एक मामी साड़ी इंग्लैंड च वा, मामा जी ते तो तीन उन्होंने बेटियां, एक बेटा आ, ते बाकी साढ़े परौने आ इंग्लैंड च रहिंदे आ जी दो, एक छोटा एक बड़ा आ, ते बाकी साढ़े भूआ दे मुंडे जी, ते साढ़े कनेडा च भी भूआ दा मुंडा हैगा जी, ते इदां करके काफ़ी रिश्तेदार वा जी। ताया जी दे मुंडे आ इंग्लैंड च रहिंदे आ, कुड़ियां गाहां उन्हां दीआं उत्थे, मेरी सिस्टर मेरे तो वड्डी बारहवीं गाम च रेंदे आ जिदा। हाँ जी, फिर साढ़े ताया जी की फैमिली, उन्होंने तीन बेटे, उन्होंने परिवार, हाँ जी वो उत्थे आ, जिदा भूआ जी के बेटे आ उत्थे, थर्ड जनरेशन हो गई उत्थे। असी हरेक फंक्शन से जो कोई भी ब्याह हुंदा जाइदा मिलीदा, सारे बहुत प्यार मिलते। हाँ जी, न्यूजीलैंड दो भरा मेरे जी, एक भैन, मामे के दो मुंडे, मासी का मुंडा है, तो साढ़े पिंड भी काफ़ी इतने रेंदे है, तो मेरी मम्मी भी इतने रही है जी। सुपने वेखना ते उना नू पूरे होंदे भी वेखना एक अलग ही एहसास हुंदा है। ओ एहसास खेम सिंह विरक होरां दियां अखां चों झलक रहा सी। जस पंजाबी दी टीम ने खेम सिंह विरक ते उना दी धर्मपत्नी नू पंजाब, अमेरिका, उना दे कमकार ते लाइफ बारे कुछ सवाल भी पुछे, जिन्हां दा जवाब उना ने कुछ इस तरह दिता। आज साडे कोल लिकर स्टोर हैगे जी चार, ते दो दुकाना हेयर कट दियां किराए दे दित्तियां, दो रेस्टोरेंट वा जी किराए दे दित्ते वा, ते एक बिल्डिंग वा डाक्टरां नूं दित्ती वा, ते काम वधिया चलदा जी। पहला असीं आ के इत्थे एक गैस स्टेशन लिया सीगा लीज ते, वह पाँच साल चलाया, वो तो बाद उहनूं फिर छड्ड दित्ता सी, देता वापस, ते फिर अपनियां प्रॉपर्टियां लईआं लिकर स्टोरां दीआं। इत्थे सैटिस्फाई हो गया जदों पहले मन चार सके पांच स्टोर बनाने, वो अपनी पूरी मन की तमन्ना हो गई थी, ते उस तो बाद कोई नहीं बनाया, एक सिर्फ बिल्डिंग ली सी, वह भी लैनी पई, कोई उत्थे स्टोर ना खोल दे, ते बाकी तो सब कुछ ठीक है जी। इत्थे असी आए सके, मेरा मासी का मुंडा हैप्पी हीर, वो सानू इधर नू लैके आया सके, एक सस्ता भी सगा, ते नाले कनेडा का बार्डर नेड़े पैंदा सगा, ते रिश्तेदार उधर भी सके, तां इस करके विचाले चुने असी, ते उद्दां भी साडे लई बहुत वधिया शहर आ, लक्की शहर आ साडे लई जी। इंडिया दा बहुत चक्कर लाए, पहला साल दा एक चक्कर हुंदा सीगा, एक वारी मैं साल दे पंज चक्कर भी ला दित्ते, ते हुण करोना करके थोड़िया नहीं जा हुंदा, अगे तां हरेक साल जाईदा जाईदा, कदे छे महीने भी जाईदा जी। जदों असीं पहला आए सीगे इत्थे चार पंज फैमिलियां सीगियां पंजाबियां दीआं, हुण जाणी कि दूर नेड़े पा के 25-26 फैमिलियां हैगियां साडे शहर च पंजाबियां दीआं, ते सारिआं दे बिजनेस ही आ, तकरीबन दो चार क बंदे हो गए जॉबां वाले,
ਨਹੀਂ ਤਾਂ ਸਾਰੇ ਬਿਜ਼ਨਸ ਵਾਲੇ ਹੀ ਆ, ਕਿਸੇ ਦਾ ਗੈਸ ਸਟੇਸ਼ਨ ਹੋ, ਕਿਸੇ ਦਾ ਲਿਕੁਅਰ ਸਟੋਰ ਹੈ। ਅਸੀਂ ਉਹਨਾਂ ਨੂੰ ਕਲਾਮਜ਼ੂ ਮਿਸ਼ੀਗਨ ਵਿੱਚ ਘਰ ਬਣਾਉਣ ਬਾਰੇ ਅਤੇ ਇੱਥੇ ਵਸਦੇ ਪੰਜਾਬੀ ਪਰਿਵਾਰਾਂ ਬਾਰੇ ਵੀ ਪੁੱਛਿਆ। ਇਹ ਅਸੀਂ ਆਪ ਤਿਆਰ ਕੀਤਾ, ਇਹਨਾਂ ਦੀ ਮੇਰੀ ਵਾਈਫ ਦੀ ਖੁਆਇਸ਼ ਸੀਗੀ ਵੀ ਅਸੀਂ ਆਪਣਾ ਘਰ ਆਪ ਬਣਾਉਣਾ ਹੈ, ਜ਼ਿੰਦਗੀ ਦੇ ਵਿੱਚ ਇੱਕ ਅੱਧਾ ਬਣਾਉਣਾ ਚਾਹੀਦਾ, ਤਾਂ ਇਹ ਬਣਾਇਆ ਸੀਗਾ, ਅਸੀਂ ਆਪ ਬਣਾਇਆ ਸੀਗਾ। ਇਹਨੂੰ 2 ਸਾਲ ਸਾਨੂੰ ਬਣਾਉਂਦਿਆਂ ਨੂੰ ਲੱਗ ਗਏ ਸੀਗੇ। 2005 'ਚ ਸ਼ੁਰੂ ਕੀਤਾ ਅਤੇ 2007 ਦੇ ਵਿੱਚ ਇਹਦਾ ਕੰਮ ਡਨ ਹੋਇਆ ਸੀਗਾ। ਪਰਿਵਾਰ ਸਾਡੇ ਜਿੰਨੇ ਵੀ ਹੈਗੇ ਆ ਸਾਰੇ ਬਹੁਤ ਵਧੀਆ ਆ, ਸਾਰੇ ਵੈਲ ਸੈਟਲ ਪਰਿਵਾਰ ਜਿੰਨੇ ਵੀ ਹੈਗੇ, ਇੱਕ ਦੂਜੇ ਨਾਲ ਪਿਆਰ ਕਰਦੇ ਆ, ਬਹੁਤ ਵਧੀਆ ਰਹੀਦਾ ਆ ਅਤੇ ਵਧੀਆ ਹੁੰਦਾ, ਅਤੇ ਅਸੀਂ ਇਕੱਠੇ ਵੀ ਹੋ ਲਈਦੇ ਆ ਹਫ਼ਤੇ 2 ਹਫ਼ਤੇ, ਵਧੀਆ ਹੁੰਦਾ ਜੀ। ਟੂਰ 'ਤੇ ਵੀ ਚੱਲ ਜਾਈਦਾ ਇਕੱਠੇ ਹੋ ਕੇ, ਕਈ ਵਾਰੀ 5-7 ਫੈਮਲੀਆਂ, ਅਤੇ ਉੱਦਾਂ ਵੀ ਜਿੱਦਾਂ ਕਿਤੇ ਵਿਸਾਖੀ ਦਾ ਮੇਲਾ ਮਨਾ ਲਿਆ ਇਕੱਠੇ ਹੋ ਕੇ, ਹੁਣ ਤਾਂ ਕਰੋਨਾ ਕਰਕੇ ਮਨਾ ਨਹੀਂ ਹੁੰਦੇ, ਅਤੇ ਅੱਗੇ ਕਦੇ ਦੀਵਾਲੀ ਵੀ ਇਕੱਠੇ ਹੋ ਕੇ ਮਨਾ ਲੈਣੀ ਹੈ ਹਾਲ ਦੇ ਵਿੱਚ, ਅਤੇ ਹੁਣ ਥੋੜ੍ਹਾ ਜਿਹਾ ਬੰਦ ਹੋਇਆ ਜੀ। ਇੱਥੇ ਜਿੱਦਾਂ ਸਿਸਟਮ ਵਧੀਆ ਆ, ਸਹੂਲਤਾਂ ਜ਼ਿਆਦੀਆਂ ਆ, ਪਰ ਜਿਹੜਾ ਉਸ ਮਿੱਟੀ ਦੇ ਨਾਲ ਆਪਣਾ ਪਿਆਰ ਆ ਜਿੱਦਾਂ, ਉਹ ਤਾਂ ਕਦੀ ਵੀ ਖਤਮ ਨਹੀਂ ਹੋ ਸਕਦਾ, ਹੈ ਨਾ। ਉਹ ਤਾਂ ਆਪਣੇ ਜਿੱਦਾਂ ਨਹੀਂ, ਜਿੱਦਾਂ ਖੂਨ ਦੇ ਵਿੱਚ ਆ ਜਿੱਦਾਂ ਆਪਾਂ ਨੂੰ, ਜਿੱਦਾਂ ਉਹ ਖੁਸ਼ਬੂ ਨਹੀਂ ਜਾ ਸਕਦੀ ਕਦੀ ਵੀ ਕਿਤੇ। ਬਹੁਤ ਦਿਲ ਕਰਦਾ, ਪਰ ਪਰਿਵਾਰ ਹੁਣ ਇੱਦਾਂ ਆ ਵੀ ਫਿਰ ਇਕੱਲੇ ਹੋ ਜਾਈਦਾ ਉੱਥੇ ਜਾ ਕੇ, ਇਹ ਫਰਕ ਆ। ਜਿੱਦਾਂ ਜੀ ਬਹੁਤ ਕਰਦਾ ਜਿੱਦਾਂ ਜਾ ਕੇ ਰਹਿਣ ਨੂੰ, ਇੱਥੇ ਵੀ ਬਹੁਤ ਪਿਆਰ ਆ, ਹੁਣ ਇੱਥੇ ਵੀ ਜਿੱਦਾਂ ਬਹੁਤ ਕੁਛ ਆ, ਸਾਰਾ ਵਧੀਆ, ਜਿੱਦਾਂ ਕੋਈ ਕਮੀ ਨਹੀਂ ਹੈਗੀ, ਖੁਸ਼ ਹਾਂ ਪੂਰੇ। ਜਦੋਂ ਜਿਹੜੇ ਪਰਿਵਾਰ ਇੱਥੇ ਸਾਰੇ ਅਸੀਂ ਹੈਗੇ ਹਾਂ, ਜਿੱਦਾਂ ਸਾਡੀ ਫੈਮਿਲੀ ਸਾਰੀ ਇੱਥੇ ਆ, ਅਸੀਂ ਆਪਣੀ ਸਿਸਟਰ ਦਾ ਵਿਆਹ ਕੀਤਾ ਉਦੋਂ ਮੈਨੂੰ ਇਹ ਫਰਕ ਲੱਗਾ ਜਾ ਕੇ ਕਿ ਜਿੱਦਾਂ ਸਾਰੇ ਨਹੀਂ ਜਾ ਸਕੇ, ਅਸੀਂ ਇਕੱਲੇ ਇਕੱਲੇ ਮਹਿਸੂਸ ਕੀਤਾ। ਜਿੱਦਾਂ ਬੱਚੇ ਜਿਹੜੇ ਚੈਰ ਹੋ ਗਿਆ ਹੁਣ ਆਇਆਂ ਨੂੰ ਛੋਟੇ ਸੀਗੇ, ਉਹ ਫਿਰ ਉਹ ਨਹੀਂ, ਹੁਣ ਇੱਥੇ ਫੈਮਿਲੀ ਜ਼ਿਆਦੀ ਆ, ਇੱਥੇ ਬਹੁਤ ਜ਼ਿਆਦਾ, ਜਿੱਦਾਂ ਉਹੀ ਗੱਲ ਬਣ ਜਾਂਦੀ ਪੰਜਾਬ ਵਾਲੀ ਜਦੋਂ ਸਾਰਾ ਪਰਿਵਾਰ ਭੈਣ ਭਰਾ ਇਕੱਠੇ ਹੋ ਜਾਈਦਾ। ਭਾਅ ਜੀ ਮੈਂ ਇਹ ਕਹੂੰਗੀ ਵੀ ਵਾਹਿਗੁਰੂ ਦੀ ਮਿਹਰ ਆ, ਜਿੱਦਾਂ ਜੇ ਇਸ ਪਰਿਵਾਰ ਦੇ ਉੱਤੇ ਉਹਦੀ ਮਿਹਰ ਆ, ਉੱਥੇ ਉਹ ਸਾਰਿਆਂ ਤੋਂ ਵੱਡੀ ਗੱਲ ਵੀ ਸ਼ਾਂਤੀ ਅਤੇ ਸੰਤੋਖ ਪਰਿਵਾਰ ਨੂੰ ਦਿੰਦਾ, ਜਿੱਦਾਂ ਬਖਸ਼ਦਾ, ਉਹਦੀ ਕਿਰਪਾ ਆ ਜੀ, ਆਪਾਂ ਕੁਛ ਨਹੀਂ ਕਰ ਸਕਦੇ, ਵਾਹਿਗੁਰੂ ਦੀ ਮਿਹਰ ਆ। ਹਾਂਜੀ, ਸੰਤੁਸ਼ਟੀ ਰੂਹ ਦਾ ਰੱਜ ਹੁੰਦੀ ਹੈ ਜੋ ਤੁਹਾਡੇ ਲਈ ਅਸਲ ਖੁਸ਼ੀ ਦੇ ਬੂਹੇ ਖੋਲਦੀ ਹੈ। ਖੇਮ ਸਿੰਘ ਵਿਰਕ ਹੋਰੀ ਉਸੇ ਅਸਲ ਖੁਸ਼ੀ ਦੇ ਅਹਿਸਾਸ ਨੂੰ ਸਾਂਭੀ ਸਾਨੂੰ ਆਪਣੇ ਰਿਟਾਇਰਮੈਂਟ ਦੇ ਪਲਾਨ ਬਾਰੇ ਦੱਸ ਰਹੇ ਸਨ। ਹੁਣ ਤਾਂ ਸਾਡਾ ਬਸ ਅਸੀਂ ਰਿਟਾਇਰਮੈਂਟ ਦੀ ਵੇਟ ਕਰਦੇ ਹਾਂ ਵੀ ਇੱਥੇ ਰਹਾਂਗੇ, ਅਤੇ ਸਾਡੇ ਸਾਰੇ ਯਾਰ ਦੋਸਤ ਇੱਥੇ ਆ, ਸਾਰੇ ਯਾਰ ਦੋਸਤ ਵਧੀਆ ਆ, ਅਸੀਂ ਇੱਕ ਆਪਣਾ ਗਰੁੱਪ ਬਣਾਇਆ ਵਾ ਅਤੇ ਇਕੱਠੇ ਹੋ ਲਈਦੇ ਆ, ਅਤੇ ਅਸੀਂ ਇੱਥੇ ਖੁਸ਼ ਹਾਂ, ਬਹੁਤ ਸੋਹਣਾ ਰਿਲੈਕਸ ਹੋ ਇੱਥੇ, ਅਸੀਂ ਲਾਈਕ ਕਰਦੇ ਹਾਂ ਮਿਸ਼ੀਗਨ, ਬਹੁਤ ਵਧੀਆ ਮੌਸਮ ਸਾਡੇ ਲਈ ਰਹਿੰਦਾ। ਇਸ ਸਾਲ ਤਾਂ ਬਰਫ਼ ਹੀ ਨਹੀਂ ਪਈ, ਇੱਕ ਵਾਰੀ ਪਈ ਮਾੜੀਏ, ਬਹੁਤ ਵਧੀਆ ਰਿਹਾ ਇਸ ਸਾਲ ਦੀ। ਵੈਸੇ ਤਾਂ ਮੈਂ ਤਾਂ ਰਿਟਾਇਰਮੈਂਟ ਤਾਂ ਮੈਂ 2007 ਦਾ ਇੰਡੀਆ ਗਿਆ ਸੀਗਾ, ਮੇਰੇ ਬ੍ਰਦਰ ਦੇ ਬੇਟੇ ਦੀ ਲੋਹੜੀ ਪਾਉਣ ਗਿਆ, ਅਤੇ ਉਦੋਂ ਬਾਅਦ ਤਾਂ ਅਸੀਂ ਕੰਮ ਕਰਦੇ ਹੀ ਨਹੀਂ ਹੈਗੇ, ਵਿਹਲੇ ਰਹੀਦਾ ਤਕਰੀਬਨ, ਅਤੇ ਉਦੋਂ ਦੀ ਰਿਟਾਇਰਮੈਂਟ ਹੋਈ ਹੋ ਵਾ, ਅਤੇ ਠੀਕ ਆ, ਵਧੀਆ ਚੱਲੀ ਜਾਂਦਾ ਕੰਮ, ਬਹੁਤ ਸੋਹਣਾ ਬਾਬੇ ਦੀ ਕਿਰਪਾ ਆ, ਵਧੀਆ ਕੰਮ ਚੱਲਦੇ ਆ। 2-4 ਸਾਲ ਤੋਂ ਬਾਅਦ ਫਿਰ ਲੀਜ਼ 'ਤੇ ਦੇ ਦੇਵਾਂਗੇ, ਪੈਸੇ ਆਈ ਜਾਊਗੇ ਬੈਠਿਆਂ ਨੂੰ, ਅਤੇ ਉਹ ਸਾਡੀ ਪੈਨਸ਼ਨ ਹੋ ਜਾਊਗੀ ਹੋਰ। ਰਿਟਾਇਰਮੈਂਟ ਤੋਂ ਬਾਅਦ ਵਰਲਡ ਟੂਰ ਦੀ ਪਲਾਨਿੰਗ ਅਤੇ ਨਨਕਾਣਾ ਸਾਹਿਬ ਜਾਣ ਦੀ ਤਾਂਗ ਬਾਰੇ ਸੁਣ ਕੇ ਵਧੀਆ ਲੱਗਿਆ। ਅਸੀਂ ਫਿਰ ਘੁੰਮਾਂ ਫਿਰਾਂਗੇ, ਬਾਹਰਲੇ ਮੁਲਕਾਂ 'ਚ ਜਾਵਾਂਗੇ, ਟੂਰ 'ਤੇ ਜਾਇਆ ਕਰਾਂਗੇ। ਸਾਡੀ ਇੱਕ ਖੁਆਇਸ਼ ਹੋ ਵੀ ਨਨਕਾਣਾ ਸਾਹਿਬ ਜ਼ਰੂਰ ਜਾਣਾ, ਪਾਕਿਸਤਾਨ ਹੀ, ਉੱਥੇ ਤਾਂ ਜ਼ਰੂਰ ਦਰਸ਼ਨ ਕਰਨੇ ਚਾਹੁੰਦੇ ਹਾਂ ਜੀ। ਅਤੇ ਬਾਕੀ ਹੁਣ ਸਾਰੇ ਰਿਸ਼ਤੇਦਾਰਾਂ ਨੂੰ ਮਿਲਿਆ ਕਰਾਂ, ਅੱਗੇ ਵੀ ਮਿਲਦੇ ਰਹੀਦਾ ਆ, ਹੁਣ ਵੀ, ਹੁਣ ਵੱਧ ਮਿਲਾਂਗੇ, ਟਾਈਮ ਜ਼ਿਆਦਾ ਕੱਢਿਆ ਕਰਾਂਗੇ, ਹੋ ਹੀ ਜਾਣਾ ਟਾਈਮ ਤਾਂ, ਜਦੋਂ ਬੰਦਾ ਰਿਟਾਇਰ ਹੋ ਜਾਂਦਾ ਫ੍ਰੀ ਹੋ ਜਾਂਦਾ। ਪਹਿਲਾਂ ਜਾ ਹੁੰਦਾ ਜਦੋਂ ਬੰਦਾ 75 ਦੇ ਉੱਪਰ ਹੁੰਦਾ, ਫਿਰ ਜਹਾਜ਼ 'ਚ ਬੈਠਣ ਵੀ ਨਹੀਂ ਰੂਹ ਕਰਦੀ, ਅਤੇ ਇਸ ਕਰਕੇ ਪਹਿਲਾਂ ਹੀ ਘੁੰਮਾਂ ਫਿਰਾਂਗੇ। ਬੱਚੇ ਇੱਥੇ ਹੋ ਗਏ ਵੱਡੇ, ਅਤੇ ਇਸ ਕਰਕੇ ਹੁਣ ਅਸੀਂ ਇੱਥੇ, ਜੋ ਮੇਰੇ ਮਨ ਦੀ ਖੁਆਇਸ਼ ਸੀਗੀ ਵੀ 5 ਸਟੋਰ ਬਣਾਉਣੇ ਆ, ਮੈਂ ਪੂਰਾ ਤਾਂ ਕਹਿ ਰਿਹਾ 5 ਬਣਾ ਲਏ ਅਸੀਂ, 5 ਤੋਂ ਵੀ ਵੱਧੇ ਬਣਾਏ, ਜਾਣੀ ਕਿ ਬਿਲਡਿੰਗਾਂ ਬੁਲਡਿੰਗਾਂ ਲੈ ਕੇ ਵੀ 5 ਮੇਰੇ ਕੋਲ ਇੱਕ ਸਟੋਰ ਹੋ ਗਏ ਸੀਗੇ। ਇਸ ਕਰਕੇ ਹੁਣ ਉੱਥੇ ਅਸੀਂ ਸਟਾਫ ਲਾ ਦਿੱਤਾ ਸੀਗਾ, ਕੋਈ ਲਾਲਚ ਨਹੀਂ ਹੈਗਾ ਸਾਨੂੰ, ਅਸੀਂ ਬਹੁਤ ਖੁਸ਼ ਹਾਂ। ਮੈਂ ਕਹਿੰਦਾ ਵੀ ਜਿੰਨਾ ਮੈਂ ਖੁਸ਼ ਹਾਂ, ਮੇਰੇ ਯਾਰ ਦੋਸਤ, ਮੇਰੇ ਰੈਲੇਟਿਵ ਮੈਨੂੰ ਵੀ ਵੱਧ ਖੁਸ਼ ਹੋਣ, ਮੈਂ ਤਾਂ ਇਹੀ ਰੱਬ ਅੱਗੇ ਅਰਦਾਸ ਕਰਦਾ ਜੀ। ਸਾਡਾ ਸਵਾਲ ਇਹ ਹੈ ਕਿ ਵਿਰਕ ਸਾਹਿਬ, ਤੁਸੀਂ ਵਿਦੇਸ਼ੀ ਧਰਤੀ 'ਤੇ ਆਪਣੀ ਮਿਹਨਤ ਨਾਲ 0 ਤੋਂ ਸ਼ੁਰੂ ਕਰਕੇ ਚੰਗਾ ਕਾਰੋਬਾਰ ਸੈਟਅਪ ਕੀਤਾ ਹੈ, ਤੁਹਾਡੀ ਕਾਮਯਾਬੀ ਦਾ ਰਾਜ਼ ਕੀ ਹੈ ਅਤੇ ਨਵਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਮੈਂ ਥੋੜ੍ਹੀ ਜਿਹੀ ਸਟੋਰੀ ਐਡ ਕਰਨਾ ਚਾਹੁੰਦਾ ਜੀ। ਮੈਂ ਜਦੋਂ ਗ੍ਰੀਸ 'ਚ ਰਹਿੰਦਾ ਸੀਗਾ, ਅਤੇ ਅਸੀਂ ਚਾਹ ਪੀਣ ਦੇ ਆਦੀ ਹੁੰਦੇ ਸੀਗੇ ਇੰਡੀਆ ਤੋਂ ਆ ਕੇ, ਅਤੇ ਜਦੋਂ ਚਾਹ ਪੀਣੀ ਅਤੇ ਉੱਥੇ ਇੱਕ ਵਾਰੀ ਦੁੱਧ ਮੁੱਕ ਗਿਆ, ਅਤੇ ਜਦੋਂ ਮੈਂ ਉੱਥੇ ਭੇਡ ਚੋਣ ਲੱਗਾ ਜੀ, ਜਦੋਂ ਮੈਂ ਭੇਡ ਚੋਂਦਾ ਅਤੇ ਪਿੱਛੋਂ ਆ ਕੇ ਭੇਡੂ ਨੇ ਮੇਰੇ ਟੱਕਰ ਮਾਰੀ ਅਤੇ ਮੈਨੂੰ ਬਸੁਰਤ ਕਰ ਦਿੱਤਾ, ਜਾਣੀ ਕਿ ਭੱਬੂ ਤਾਰੇ ਨਜ਼ਰ ਆ ਗਏ,
ਪਤਾ ਨਾ ਲੱਗੇ ਮੈਨੂੰ ਕਿਸੇ ਨੂੰ ਕੁੱਟਿਆ ਪਿੱਛੋਂ। ਮੁੜ ਕੇ ਜਦੋਂ ਫਿਰ ਦੁਬਾਰਾ ਮੈਂ ਧਿਆਨ ਦੇ ਨਾਲ ਭੇਡ ਨੂੰ ਚੋਣ ਲੱਗਾ ਦੁੱਧ ਲਈ, ਅਤੇ ਮੈਂ ਜਾਂ ਪਿੱਛੇ ਨੂੰ ਮੁੜ ਕੇ ਦੇਖਿਆ ਭੇਡੂ ਮੇਰੇ ਮਗਰ ਆਵੇ ਟੱਕਰ ਮਾਰਦੇ ਨੇ। ਮੈਂ ਭੇਡੂ ਨੂੰ ਫਿਰ ਬਹੁਤ ਜ਼ਿਆਦਾ ਕੁੱਟਿਆ ਡੰਡੇ ਦੇ ਨਾਲ। ਜਦੋਂ ਡੰਡੇ ਨਾਲ ਕੁੱਟਿਆ ਤਾਂ ਮੈਂ ਭੇਡ ਚੋ ਕੇ ਦੁੱਧ ਆਪਣਾ ਚਾਹ ਬਣਾ ਕੇ ਪੀ ਲਏ, ਅਤੇ ਜਦੋਂ ਮਾਲਕ ਆਇਆ ਤਾਂ ਭੇਡਾਂ ਡਿੰਗਣ ਬਹੁਤ, ਜਦੋਂ ਭੇਡਾਂ ਡਿੰਗਣ ਤਾਂ ਮਾਲਕ ਨੇ ਮੈਨੂੰ ਖਿਜੇ, ਉਦੋਂ ਬੋਲੀ ਨਹੀਂ ਆਉਂਦੀ ਸਾਨੂੰ, ਗਾਲਾਂ ਕੱਢਦਾ ਤਾਂ ਗਾਲਾਂ ਦਾ ਪਤਾ ਲੱਗ ਜਾਂਦਾ ਵੀ ਸਾਨੂੰ ਗਾਲਾਂ ਕੱਢਦਾ ਆ। ਅਤੇ ਉਹ ਤੋਂ ਬਾਅਦ ਫਿਰ ਉਹ ਹੱਟ ਹੁੱਟ ਗਿਆ, ਅਤੇ ਫਿਰ ਇੱਕ ਨਵੇਂ ਸ਼ਹਿਰ ਦੇ ਮੁੰਡੇ ਨੂੰ ਲੈ ਕੇ ਆਇਆ ਵੀ ਇਹਨੂੰ ਪੁੱਛੋ ਵੀ ਇਹਨੇ ਭੇਡਾਂ ਨੂੰ ਕੁੱਟਿਆ, ਕੱਲ੍ਹ ਹੀ ਕੁੱਟੀਆਂ। ਜਦੋਂ ਮੈਂ ਮੁੰਡੇ ਨੂੰ ਦੱਸਿਆ, ਮੈਂ ਕਿਹਾ ਵੀ ਤੂੰ ਇੱਦਾਂ ਕਰੀ, ਇਹਨੂੰ ਦੱਸੀ ਨਾ ਵੀ ਭੇਡਾਂ ਤਾਂ ਮੈਂ ਹੀ ਕੁੱਟੀਆਂ ਆ। ਉਹ ਕਹਿੰਦਾ ਕੱਲ੍ਹ ਹੀ ਕੁੱਟੀਆਂ। ਮੈਂ ਕਿਹਾ ਦੁੱਧ ਨਹੀਂ ਪਏ, ਮੈਨੂੰ ਭੇਡੂ ਨੇ ਢਾ ਲਿਆ, ਮੈਂ ਭੇਡ 'ਚ ਆਉਂਦਾ ਸੀਗਾ ਤਾਂ ਕਰਕੇ ਕੁੱਟੀਆਂ। ਫਿਰ ਮਾਲਕ ਨੇ ਉਹਨੂੰ ਦੱਸਿਆ ਵੀ ਉਹ ਸੜਕ ਦੇ ਉੱਤੇ ਦੁੱਧ ਦੇ ਡਰੰਮ ਹੁੰਦੇ ਆ, ਵੀ ਉੱਥੋਂ ਦੁੱਧ ਕੱਢ ਲਿਆ ਕਰੋ, ਇੱਥੇ ਕੋਈ ਨਿਸ਼ੇ, ਕਹਿੰਦਾ ਫ੍ਰੀ ਦੁੱਧ ਹੈ, ਵੀ ਜਿੰਨਾ ਮਰਜ਼ੀ ਲੈ ਜਾ ਕਰੋ। ਅਤੇ ਮੁੜ ਕੇ ਫਿਰ ਮੈਂ ਉੱਥੇ ਡਰਦੇ ਨੇ ਥੋੜ੍ਹਾ ਚਿਰੇ ਕੰਮ ਕੀਤਾ, ਫਿਰ ਮੈਂ ਦੌੜ ਗਿਆ ਇੱਥੋਂ ਡਰਦਾ ਹੀ, ਵੀ ਮੇਰੇ ਪੈਸੇ ਵੀ ਦਿੱਤੇ ਮਾਲਕ ਦੇ। ਅਤੇ ਫਿਰ ਅਸੀਂ ਆ ਕੇ ਸੂਰਾਂ ਦੇ ਫਾਰਮ 'ਚ ਇੱਕ ਰਾਤ ਲਾਈ, ਸੂਰਾਂ ਦੇ ਗੰਦਾ ਮੁਸ਼ਕ ਬਹੁਤ ਆਉਂਦਾ ਸੀਗਾ। ਫਿਰ ਮੈਂ ਉੱਥੇ 3 ਰਾਤਾਂ ਕੱਟੀਆਂ, ਉੱਥੋਂ ਫਿਰ ਮੈਂ ਦੌੜ ਗਿਆ, ਫਿਰ ਆ ਕੇ ਜਿੱਥੇ ਬੰਦੇ ਦੱਬਦੇ ਹੁੰਦੇ ਉੱਥੇ ਕੰਮ ਕੀਤਾ। ਫਿਰ ਅਸੀਂ ਉੱਥੇ ਲਾਏ 4-5 ਮਹੀਨੇ, ਫਿਰ ਸਾਡੇ ਪ੍ਰਾਹੁਣੇ ਨੇ ਇੰਗਲੈਂਡ ਤੋਂ ਹੈਲਪ ਕੀਤੀ, ਫਿਰ ਅਸੀਂ ਉੱਥੋਂ ਪੈਸੇ ਪੂਸੇ ਮੰਗਾ ਕੇ ਸ਼ਿਪਾਂ 'ਚ ਚੜ੍ਹ ਗਏ, ਅਤੇ ਹੌਲੀ ਹੌਲੀ ਕਰਦੇ ਕਰਾਉਂਦੇ ਅਸੀਂ ਅਮੈਰੀਕਾ 'ਚ ਪਹੁੰਚ ਗਏ। ਜੋ ਮਿਲਦਾ ਕੰਮ ਉਹੀ ਕਰੀ ਗਏ ਅਸੀਂ। ਪਹਿਲਾਂ ਸਾਨੂੰ ਖੇਤਾਂ 'ਚ ਮਿਲਿਆ, ਖੇਤਾਂ ਦਾ ਕੀਤਾ, ਫਿਰ ਰੈਸਟੋਰੈਂਟਾਂ ਦਾ ਕੀਤਾ, ਫਿਰ ਕੰਪਨੀ 'ਚ ਵੀ ਥੋੜ੍ਹਾ ਦੇਰ ਕੀਤਾ, ਅਤੇ ਫਿਰ ਲਿਕਰ ਸਟੋਰ 'ਤੇ ਵੀ ਕੰਮ ਕੀਤਾ ਇੱਦਾਂ। ਅਤੇ ਵਧੀਆ ਰਹੇ, ਕੰਮ ਤਾਂ ਮਿਲ ਹੀ ਗਿਆ ਉਹਨੀ ਦਿਨੀ ਤਾਂ। ਪਹਿਲਾਂ ਜਦੋਂ ਮੈਂ ਸ਼ਿਕਾਗੋ ਆਇਆ ਡੰਕਨ ਡੋਨ 'ਤੇ ਕੰਮ ਕੀਤਾ, ਉੱਥੋਂ ਹੀ ਨਹੀਂ ਮੈਨੂੰ ਪੈਸੇ ਮਿਲੇ ਹੈਗੇ। ਉੱਥੋਂ ਫਿਰ ਮੈਂ ਚੱਲ ਗਿਆ ਕੈਲੀਫੋਰਨੀਆ ਨੂੰ, ਮੇਰੇ ਮਾਸਟਰ ਜੀ ਉੱਥੇ ਹੁੰਦੇ ਤੇ ਪਹਿਲਾਂ ਸ਼ਿਕਾਗੋ 'ਚ। ਵੈਸੇ ਸਾਡੇ ਲਈ ਬਿਜ਼ਨਸ ਬਹੁਤ ਵਧੀਆ, ਮੈਂ ਕਹੂੰਗਾ ਪਹਿਲਾਂ ਬਿਜ਼ਨਸ ਲਾਓ ਬਾਅਦ 'ਚ ਕਰ ਲਵੋ, ਅਤੇ ਬੰਦਾ ਬਿਜ਼ਨਸ 'ਚੋਂ ਪੈਸੇ ਕਮਾ ਕੇ ਘਰ ਲੈ ਲੈਂਦਾ। ਕਈ ਲੋਕ ਹੈਗੇ ਪਹਿਲਾਂ ਘਰ ਲੈ ਲੈਂਦੇ ਫਿਰ ਫਸ ਜਾਂਦੇ, ਉੱਥੇ ਜੋਗੇ ਉੱਥੇ ਰਹਿ ਜਾਂਦੇ ਆ। ਅਤੇ ਇਸ ਕਰਕੇ ਮੈਂ ਕਹੂੰਗਾ ਬਿਜ਼ਨਸ ਲਾਓ ਅਤੇ ਮਿਹਨਤ ਕਰੋ। ਫਿਰ ਸਾਡਾ ਛੋਟਾ ਜਿਹਾ ਬਿਜ਼ਨਸ ਹੈਗਾ, ਐਵੇਂ ਕਹੀਏ ਵੀ ਬਹੁਤ ਮਿਹਨਤ ਕੀਤੀ ਦੋਹਾਂ ਜਾਣਿਆਂ ਨੇ, ਅਤੇ ਫਿਰ ਇਹਦਾ ਬ੍ਰਦਰ ਵੀ ਆ ਗਿਆ ਸੀ, ਤਿੰਨਾਂ ਨੇ ਬਹੁਤ ਕੰਮ ਕੀਤਾ ਸੀ, ਅਤੇ ਅਸੀਂ ਵੀ 5-4 ਬਣਾ ਲਿਆ, ਅਤੇ ਇਹਦੇ ਬ੍ਰਦਰ ਨੇ ਵੀ 3 ਬਣਾ ਲਿਆ, ਅਤੇ ਅਸੀਂ ਵੀ ਵਧੀਆ ਖੁਸ਼ ਹਾਂ, ਉਹ ਵੀ ਖੁਸ਼ ਹੋਇਆ ਜੀ। ਜੋ ਨੇਕ ਨੀਅਤ, ਸੱਚੀ ਲਗਨ ਅਤੇ ਮਿਹਨਤ ਦਾ ਪੱਲਾ ਫੜ ਕੇ ਚੱਲਦੇ ਨੇ, ਉਹ ਮੰਜ਼ਿਲਾਂ ਪਾ ਹੀ ਲੈਂਦੇ ਨੇ। ਹੇਮ ਸਿੰਘ ਵਿਰਕ ਅਤੇ ਉਹਨਾਂ ਦੇ ਲਾਈਫ ਪਾਰਟਨਰ, ਜੋ ਉਹਨਾਂ ਦੇ ਸੰਘਰਸ਼ ਦੇ ਲਾਈਫ ਪਾਰਟਨਰ ਵੀ ਬਣੇ, ਦੋਵਾਂ ਦੀ ਜੋੜੀ ਨੇ ਇਸ ਤਰ੍ਹਾਂ ਵਿਦੇਸ਼ੀ ਧਰਤੀ 'ਤੇ ਆਪਣੀ ਮਿਹਨਤ ਨਾਲ ਸੁਪਨਿਆਂ ਨੂੰ ਸਾਕਾਰ ਕੀਤਾ। ਅਤੇ ਉਹਨਾਂ ਨਾਲ ਪ੍ਰੋਗਰਾਮ ਮੇਰੀ ਕਹਾਣੀ ਮੇਰੀ ਜ਼ੁਬਾਨੀ ਦਾ ਸਫ਼ਰ ਵੀ ਯਾਦਗਾਰ ਹੋ ਨਿਬੜਿਆ।